सत श्री अकाल, स्वागत है जी पंजाब हरियाणा हिमाचल देख रहे हो तुसीं, मैं गुरप्रीत सिंह। जगतार सिंह जौहल नूं लैके एक नवा वीडियो सामने आया। वीडियो खुद जगतार सिंह जौहल का ही है। वीडियो जौहल के कबूलनामे का, जिस जौहल मानता होया सुनिया जा सकता है कि वह किवें कट्टरपंथियों के संपर्क के विच आया। 1984 सिख दंगियां दे बारे जानकारी हासिल करन दा जिक्र करदा है। पर जौहल वालों बब्बर खालसा दे एक कारकुन हरमीत सिंह PhD दे नाल संपर्क च रहण दीआं गल्लां गंभीर ने। हरमीत सिंह PhD वधावा सिंह बब्बर का साथी है, जो पाकिस्तान च रहिंदा दस्या जांदा है। बब्बर खालसा नूं पाकिस्तानी खुफिया एजेंसी ISI इस्तेमाल करदी रही है। हालांकि वीडियो किवें ते क्यों सामने आया एक अलग मुद्दा है, पर कबूलनामा अहम है। हुण इस ते सियासत भी होएगी जाहिर है। आम आदमी पार्टी नूं इसे ते घेरन दे लई कांग्रेस तैयार है। उधर अकाली दल डिफेंसिव मोड च है, क्योंकि अकाली दल दे भी कई आगू जौहल दे हक च आवाज़ उठा रहे सी। पहला मेरा कॉन्टैक्ट हुंदा है हरमीत सिंह PhD दे नाल। तो इसे नूं लैके कुछ सवाल ने, उन्हां ते एक बार नज़र मार लिए, फिर अज्ज दी विचार चर्चा शुरू करते हैं। जगतार सिंह जौहल दे पिंडरांवाला दा भाषण सुन के प्रभावित होण दे की मायने? मिथ के कीते कतलां दे मामले च खालिस्तानी समगरी तो प्रभावित होण दा बयान किन्ना अहम है? बब्बर खालसा दे नाल जुड़े लोगों के नाल जगतार सिंह जौहल की गलबात क्यों होंदी सी? इंटरनेट ते भड़काऊ भाषण क्यों सुनते सी जगतार सिंह जौहल, जिवें उन्हां दे वल्लों हुणे कबूल किया गया है इस वीडियो दे विच? कि जौहल दे कबूलनामे नाल जौहल दे हक च जो आवाज उठ रही सी उन्हां नूं जवाब मिलिया है? कि जौहल दा अंतरराष्ट्रीय बचा देश विरोधी ताकतां कर रही सी जां कर रही ने? दर्शकों तो सवाल अज मुद्दे की बात च जो असीं पुछ रहे हैं वो एक बार तुहानूं दस दईए कि जौहल दा अंतरराष्ट्रीय बचा देश विरोधी ताकतां कर रही ने? कि जौहल का अंतरराष्ट्रीय बचा देश विरोधी ताकत कर रही ने? हाँ या ना दे विच तुसी अपने जवाब 57575 ते SMS कर सकते हो। हाँ दे लई ZPHSPACEY, ना दे लई ZPHSPACEN। ब्रेक तो बाद इसे मुद्दे ते अपने विचार अपनी राय रखने दे लई तुसी फोन कर सकते हो। नंबर तुहाडे सामने फ्लैश हो रहा है 1800 1800 3535। कई खास मेहमान बने रहेंगे इसे मुद्दे दे विचार चर्चा करन दे लई। उस तो पहला अमृतसर तो राजन गोसाई साडे नाल बने हुए ने, कुछ लोग भी उन्हां दे नाल मौजूद ने। सब तो पहला अमृतसर दा ही रुख करांगे। राजन, सब तो पहला जे गल कीती जावे, जिस तरीके दे नाल जगतार सिंह जौहल दी गिरफ्तारी हुई, फिर उस तो बाद उस ते सियासत हुई, फिर हुण एक कबूलनामा है जिहड़ा उह वीडियो सामने आउंदा जगतार सिंह जौहल दा, वह संभव है कि इंटेरोगेशन दौरान का वीडियो है, वह किवें आया क्यों आया वह बाद की गल है, पर उहदे विच जो कबूलनामे ने जगतार सिंह जौहल दे वह किन्ने अहम ने? लोग हुण इस पूरे मामले नूं किवें देख रहे ने? जी गुरप्रीत, बिल्कुल जिस तरह के जगतार सिंह जौहल की वीडियो सामने आ रही है वह किस तरह के सामने आई है अहम नहीं है, लेकिन उहदे विच जिहड़े खुलासे किए गए ने वह काफी अहम ने। इन्हां गल्लां नूं लै के असीं आम लोग मेरे नाल इत्थे मौजूद ने उन्हां नूं पुछदे आं। तुसीं दसो, जगतार सिंह जौहल ने एक उहदी वीडियो बाद सामने आई है जिहदे चों अहम खुलासे कर रहा कि बब्बर खालसा दे नाल जिहड़े हैगे सी कारकुन पाकिस्तान दे विच उन्हां दे संपर्क दे विच आया, पिंडरांवाले दी वीडियो देख के वह इंस्पायर होया तां ही उहने टारगेट किलिंग कीती, कई बंदिआं नूं जिहड़ा निशाना बनाया, गोलियां मारियां। तुसीं की सोचदे हो इहदे पिछे की? देखो जी, पंजाब का माहौल खराब करने वास्ते किसी ने भी कोई इजाजत नहीं दी जानी चाहिए। अगे पंजाब बड़ी मुश्किल बड़े भैड़े दौर चो गुजर के आया वा,
ਤੇ ਇਹੋ ਜਿਹੇ ਬੰਦਿਆਂ ਨੂੰ ਸਰਕਾਰ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਕੋਈ ਵੀ ਹੋਵੇ ਭਾਵੇਂ ਪੰਜਾਬ ਦਾ ਮਾਹੌਲ ਖਰਾਬ ਕਰਦਾ ਹੋਵੇ, ਉਹਦੇ ਵਾਸਤੇ ਕੋਈ ਗੁੰਜਾਇਸ਼ ਨਹੀਂ ਛੱਡਣੀ ਚਾਹੀਦੀ ਪੰਜਾਬ ਦੇ ਮਾਹੌਲ। ਤੁਸੀਂ ਵੀ ਕਾਲਾ ਦੌਰ ਦੇਖਿਆ, ਉਦੋਂ ਕਾਰੋਬਾਰ ਦਾ ਕੀ ਹਾਲ ਸੀ, ਹੁਣ ਜਿਹੜਾ ਲੀਹਾਂ ਤੇ ਆ ਰਿਹਾ, ਤੇ ਲੱਗਦਾ ਤੁਹਾਨੂੰ ਜੇ ਇਸ ਤਰ੍ਹਾਂ ਦੇ ਸ਼ਖਸ ਆਉਂਦੇ ਨੇ ਬਾਰ ਬਾਰ ਇਸ ਤਰ੍ਹਾਂ ਦੀਆਂ ਮਰਡਰ ਕਰਦੇ ਨੇ ਤੇ ਪੰਜਾਬ ਨੂੰ ਦੁਬਾਰਾ ਤੋਂ ਫਿਰ ਅਸ਼ਾਂਤ ਕਰਨ ਦੀ ਕੋਸ਼ਿਸ਼? ਬਿਲਕੁਲ ਜੀ, ਕਰਨਾ ਚਾਹੁੰਦੇ ਆ, ਪਰ ਇਹੋ ਜਿਹਾ ਕੰਮ ਸਰਕਾਰਾਂ ਨੂੰ ਬਿਲਕੁਲ ਉਹਨਾਂ ਨੂੰ ਫੜ ਕੇ ਬਿਲਕੁਲ ਅੰਦਰ ਦੇਣਾ ਚਾਹੀਦਾ ਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਪੂਰੀ। ਬਿਲਕੁਲ, ਤੁਸੀਂ ਇੱਥੇ ਸੁਣਿਆ ਕਿ ਇੱਥੇ ਇਹਨਾਂ ਨੇ ਕਿਹਾ, ਤੁਸੀਂ ਦੱਸੋ ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਬੰਦੇ ਟਾਰਗੇਟ ਕਿਲਿੰਗ ਕਰ ਰਹੇ ਨੇ, ਲੋਕਾਂ ਨੂੰ ਮਾਰ ਰਹੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ? ਗੋਲੀ ਮਾਰ ਦੇਣੀ ਚਾਹੀਦੀ ਆ ਐਟ ਅ ਟਾਈਮ। ਬਿਲਕੁਲ ਬਿਲਕੁਲ ਗੁਰਪ੍ਰੀਤ, ਤੁਸੀਂ ਸੁਣਿਆ ਕਿ ਇੱਥੇ ਜਿਹੜੇ ਲੋਕ ਨੇ ਉਹ ਮੰਨਦੇ ਨੇ ਕਿ ਜਿਹੜਾ ਲੋਕ ਬਾਹਰ ਬੈਠੇ ਫੰਡਿੰਗ ਕਰਕੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਗੋਲੀਬਾਰੀ ਕਰਾ ਰਹੇ ਨੇ, ਇਸ ਤਰ੍ਹਾਂ ਦੀ ਟਾਰਗੇਟ ਕਿਲਿੰਗ ਕਰਾ ਰਹੇ ਨੇ, ਉਹ ਪੰਜਾਬ ਦਾ ਮਾਹੌਲ ਫਿਰ ਤੋਂ ਖਰਾਬ ਕਰਨਾ ਚਾਹੁੰਦੇ ਨੇ। ਕਈ ਜਿਹੜੇ ਅਹਿਮ ਖੁਲਾਸੇ ਜਿਹੜੇ ਜਗਤਾਰ ਜੋਹਲ ਨੇ ਕੀਤੇ ਨੇ, ਉਹਨਾਂ ਦੀ ਡੂੰਘਾਈ ਦੇ ਨਾਲ ਜਾਂਚ ਵੀ ਹੋਣੀ ਚਾਹੀਦੀ, ਔਰ ਜੇ ਵਾਕਈ ਇਸ ਤਰ੍ਹਾਂ ਦਾ ਕੋਈ ਜਾਂਚ ਦੇ ਵਿੱਚ ਸਾਹਮਣੇ ਆਉਂਦੇ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਸ਼ਖਸ ਨੇ ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਦੀ ਜਿਹੜੀ ਮੰਗ ਇੱਥੇ ਲੋਕ ਕਰ ਰਹੇ ਨੇ, ਤਾਂ ਕਿ ਪੰਜਾਬ ਦਾ ਜਿਹੜਾ ਸ਼ਾਂਤਮਈ ਮਾਹੌਲ ਹੈ, ਪੰਜਾਬ ਜਿਹੜਾ ਜਿਹੜੀਆਂ ਲੀਹਾਂ ਪੁੱਟ ਰਿਹਾ, ਵਿਕਾਸ ਵੱਲ ਜਿਹੜਾ ਵੱਧ ਰਿਹਾ, ਉਹ ਦੁਬਾਰਾ ਤੋਂ ਅਸ਼ਾਂਤ ਨਾ ਹੋ ਜਾਏ। ਗੁਰਪ੍ਰੀਤ, ਅੱਛਾ ਰਾਜਨ, ਜੇ ਗੱਲ ਕੀਤੀ ਜਾਵੇ, ਕਿਉਂਕਿ ਜਗਤਾਰ ਸਿੰਘ ਜੌਹਲ ਨੂੰ ਲੈ ਕੇ ਸਿਆਸਤ ਵੀ ਭਖੀ ਰਹੀ ਹੈ, ਜਗਤਾਰ ਸਿੰਘ ਜੌਹਲ ਦੇ ਹੱਕ ਦੇ ਵਿੱਚ ਕੁਛ ਆਵਾਜ਼ਾਂ ਉੱਠਦੀਆਂ ਰਹੀਆਂ ਨੇ, ਉਸ ਦੇ ਵਿਰੋਧ ਦੇ ਵਿੱਚ ਵੀ ਕੁਝ ਆਵਾਜ਼ਾਂ ਉੱਠਦੀਆਂ ਰਹੀਆਂ ਨੇ, ਹੁਣ ਇਸ ਕਬੂਲਨਾਮੇ ਤੋਂ ਬਾਅਦ ਉਹ ਸਿਆਸਤ ਹੈ ਜਿਹੜੀ ਉਹ ਕਿੱਧਰ ਨੂੰ ਰੁੱਖ ਕਰੇਗੀ? ਆਮ ਆਦਮੀ ਪਾਰਟੀ ਦੇ ਵੱਲੋਂ ਸਾਂਝੀ ਜਾਂਚ ਦੀ ਮੰਗ ਕੀਤੀ ਜਾ ਰਹੀ ਸੀ, ਅਕਾਲੀ ਦਲ ਦੇ ਕੁਝ ਆਗੂ ਵੀ ਕਹਿ ਰਹੇ ਸੀ ਕਿ ਜਗਤਾਰ ਸਿੰਘ ਜੌਹਲ ਦਾ ਮਾਮਲਾ ਹੈ ਜਿਹੜਾ ਬੜਾ ਉਹ ਪੇਚੀਦਾ, ਜਾਂ ਉਹਦੀ ਹਮਾਇਤ ਵੀ ਹੋ ਰਹੀ ਸੀ ਅਕਾਲੀ ਦਲ ਦੇ ਵੱਲੋਂ, ਕਿ ਹੁਣ ਇਹ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਹੁਣ ਇਹਨਾਂ ਨੂੰ ਮਜਬੂਰ ਹੋਣਾ ਪਏਗਾ ਸੋਚਣ 'ਤੇ ਕਿ ਘੱਟੋ ਘੱਟ ਜਿਹੜੇ ਇਸ ਤਰੀਕੇ ਦੇ ਮਸਲੇ ਨੇ ਉਹਨਾਂ 'ਤੇ ਬੜੇ ਸੋਚ ਸਮਝ ਕੇ ਬਿਆਨਬਾਜ਼ੀ ਕੀਤੀ ਜਾਵੇ? ਜੀ ਬਿਲਕੁਲ, ਜੇ ਅੱਜ ਗੱਲ ਕੀਤੀ ਹੈ ਗੁਰਪ੍ਰੀਤ, ਅੱਜ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਜਦ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸੀ ਤੇ ਉਹਨਾਂ ਨੂੰ ਇਸ ਬਾਰੇ ਪੁੱਛਿਆ ਗਿਆ ਸੀ, ਔਰ ਇਹ ਵੀ ਕਿਹਾ ਗਿਆ ਸੀ ਕਿ ਜਗਤਾਰ ਸਿੰਘ ਜੌਹਲ ਨੇ ਕਬੂਲਨਾਮਾ, ਇੱਕ ਉਹਦੀ ਵੀਡੀਓ ਬਾਹਰ ਆਈ ਹੈ, ਔਰ ਉਹਨੇ ਇਹ ਵੀ ਕਿਹਾ ਕਿ ਵਿਦੇਸ਼ ਦੀ ਫੰਡਿੰਗ ਜਿਹੜੀ ਆ ਉਹਨੂੰ ਹੁੰਦੀ ਸੀ। ਇਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਇਹ ਇੱਕ ਤਰ੍ਹਾਂ ਕਿਹਾ ਜਾ ਸਕਦਾ ਕਿ ਅਕਾਲੀ ਦਲ ਨੇ ਇੱਕ ਪਲਟੀ ਜਿਹੜੀ ਆ ਮਾਰੀ ਹੈ। ਸੁਖਬੀਰ ਬਾਦਲ ਨੇ ਇਹ ਕਿਹਾ ਕਿ ਉਹ ਪਹਿਲਾਂ ਤੋਂ ਕਹਿੰਦੇ ਰਹੇ ਨੇ ਕਿ ਬਾਹਰ ਦੀ ਜਿਹੜੀ ਏਜੰਸੀ ਆ, ਪਾਕਿਸਤਾਨ ਦੀ ਜਿਹੜੀ ਖੁਫੀਆ ਏਜੰਸੀ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੀ, ਔਰ ਨਾਲ ਦੀ ਨਾਲ ਉਹਨਾਂ ਪੰਜਾਬ ਪੁਲਿਸ ਦੀ ਪਿੱਠ ਵੀ ਥਪਥਪਾਉਣ ਦੀ ਕੋਸ਼ਿਸ਼ ਕੀਤੀ ਆ, ਔਰ ਨਾਲ ਹੀ ਇਹ ਵੀ ਕਿਹਾ ਕਿ DGP ਨੂੰ ਵੀ ਉਹਨਾਂ ਨੇ ਸਲਾਹ ਦਿੱਤੀ ਹੈ ਕਿ ਉਹ ਸੁਚੇਤ ਹੋਣ ਤੇ ਜਿਹੜੇ ਪੰਜਾਬ ਦੇ ਵਿੱਚ ਜਿਸ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਾਉਣ ਦੀ ਕੋਸ਼ਿਸ਼ਾਂ ਕਰ ਰਹੇ ਉਹਨਾਂ ਨੂੰ ਗ੍ਰਿਫਤਾਰ ਕਰਨ ਤੇ। ਦੂਜੇ ਪਾਸੇ ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਜਿਹੜੇ ਬਾਰ ਬਾਰ ਇਹ ਕਹਿ ਰਹੇ ਸੀ ਕਿ ਜਗਤਾਰ ਜੌਹਲ ਦੇ ਮਾਮਲੇ ਦੀ ਜਿਹੜੀ ਆ ਜਾਂਚ ਨਿਸ਼ਪਕਸ਼ ਹੋਣੀ ਚਾਹੀਦੀ ਆ, ਉਹਨੂੰ ਝੂਠੇ ਮਾਮਲੇ 'ਚ ਫਸਾਏਗਾ, ਤੇ ਅੱਜ ਸੁਖਪਾਲ ਸਿੰਘ ਖਹਿਰਾ ਵੀ ਇੱਥੇ ਸਨ ਤੇ ਉਹਨਾਂ ਨਾਲ ਜਦੋਂ ਗੱਲ ਕੀਤੀ ਤੇ ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਉਹ ਪੰਜਾਬ ਪੁਲਿਸ ਤੇ ਉਹਨਾਂ ਨੂੰ ਭਰੋਸਾ ਨਹੀਂ ਸੀ, ਇਸੇ ਲਈ ਉਹ ਚਾਹੁੰਦੇ ਸਨ ਕਿ ਕੋਈ ਜਿਹੜੀ ਦੂਸਰੀ ਏਜੰਸੀਆਂ ਉਹ ਇਹਦੀ ਜਾਂਚ ਕਰਨ, ਤੇ ਹੁਣ ਕਬੂਲਨਾਮਾ ਜੇ ਉਹਦਾ ਸਾਹਮਣੇ ਆਇਆ ਤੇ ਉਹ ਹਜੇ ਵੀ ਇਹੀ ਚਾਹੁੰਦੇ ਨੇ ਕਿ ਜਾਂਚ ਜਿਹੜੀ ਉਹ ਨਿਸ਼ਪਕਸ਼ ਹੋਣੀ ਚਾਹੀਦੀ ਆ, ਪੁਲਿਸ ਹੱਥ ਟੋਕਾ ਕਿਸੇ ਸਿਆਸੀ ਪਾਰਟੀ ਦਾ ਹੱਥ ਟੋਕਾ ਬਣ ਕੇ ਕੋਈ ਨਜਾਇਜ਼ ਕਿਸੇ ਵਿਅਕਤੀ ਨੂੰ ਨਾ ਕਿਸੇ ਕੇਸ ਦੇ ਵਿੱਚ ਫਸਾਉਣ, ਤੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਇੱਕਦਮ ਆਪਣੀ ਜਿਹੜਾ ਜਗਤਾਰ ਜੌਹਲ ਦੀ ਜਿਹੜੀ ਵੀਡੀਓ ਸਾਹਮਣੇ ਆਈ ਹੈ ਕਬੂਲਨਾਮੇ ਦੀ, ਹਾਲਾਂਕਿ ਉਹ ਉਹਦੇ ਬਾਰੇ ਇਹ ਨਹੀਂ ਪਤਾ ਲੱਗ ਪਾਇਆ ਕਿ ਉਹ ਵੀਡੀਓ ਕਿੱਥੋਂ ਆਈ ਹੈ, ਕਿਆ ਉਹ ਕਬੂਲਨਾਮਾ ਪੁਲਿਸ ਦੇ ਸਾਹਮਣੇ ਹੈ, ਲੇਕਿਨ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਜਿਹੜੀਆਂ ਜਿਹੜਾ ਉਹਦੇ ਬਚਾਅ ਦੇ ਵਿੱਚ ਬਿਆਨ ਦਿੰਦੇ ਸਨ, ਉਹ ਆਪਣੇ ਬਿਆਨਾਂ ਤੋਂ ਪਲਟਦੇ ਹੋਏ ਵੀ ਦਿਖਾਈ ਦੇ ਰਹੇ ਨੇ। ਗੁਰਪ੍ਰੀਤ, ਬਹੁਤ ਸ਼ੁਕਰੀਆ ਰਾਜਨ ਇਸ ਪੂਰੀ ਜਾਣਕਾਰੀ ਦੇ ਲਈ ਔਰ ਇਹ ਗੱਲਬਾਤ ਮੁਹੱਈਆ ਕਰਾਉਣ ਦੇ ਲਈ। ਬਣੇ ਰਹੋ ਸਾਡੇ ਨਾਲ, ਤੁਹਾਡੇ ਵੱਲ ਦੁਬਾਰਾ ਰੁੱਖ ਕਰਾਂਗੇ। ਕਈ ਖਾਸ ਮਹਿਮਾਨ ਸਾਡੇ ਨਾਲ ਜੁੜ ਚੁੱਕੇ ਨੇ, ਅੰਮ੍ਰਿਤਸਰ ਤੋਂ ਬਰਿੰਦਰ ਢਿੱਲੋਂ ਕਾਂਗਰਸ ਦਾ ਇਸ ਮਾਮਲੇ 'ਤੇ ਪੱਖ ਰੱਖਣਗੇ, ਇਸ ਤੋਂ ਇਲਾਵਾ ਸਤਵੀਰ ਬਾਲੀਆ ਆਮ ਆਦਮੀ ਪਾਰਟੀ ਦਾ ਪੱਖ ਰੱਖਣਗੇ, HS ਕਿੰਗਰਾ ਹਰਦੀਪ ਸਿੰਘ ਕਿੰਗਰਾ ਆਪਣਾ ਪੰਜਾਬ ਪਾਰਟੀ ਤੋਂ, ਸਤਨਾਮ ਸਿੰਘ ਦਲ ਖਾਲਸਾ ਤੋਂ, ਸੀ ਪਾਲ ਸਿੰਘ ਸਾਬਕਾ IG ਪੰਜਾਬ ਪੁਲਿਸ, ਪ੍ਰੋਫੈਸਰ ਮਨਜੀਤ ਸਿੰਘ ਸਿਆਸੀ ਮਾਹਰ ਨੇ। ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਿੰਘ ਸਾਹਿਬ, ਸੀ ਪਾਲ ਸਿੰਘ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਹੀ ਆਉਣਾ ਚਾਹੂੰਗਾ ਸਰ। ਇਹ ਕਬੂਲਨਾਮਾ ਜਿਹੜਾ ਸਾਹਮਣੇ ਆਇਆ, ਇਹ ਕਿੰਨਾ ਅਹਿਮ ਹੈ, ਕਾਨੂੰਨੀ ਤੌਰ 'ਤੇ ਇਹਨੂੰ ਕਿੰਨਾ ਪੁਖਤਾ ਮੰਨਿਆ ਜਾਵੇ? ਕਾਨੂੰਨੀ ਤੌਰ 'ਤੇ ਇਹਨੂੰ ਪੁਖਤਾ ਨਹੀਂ ਮੰਨਿਆ ਜਾ ਸਕਦਾ, ਲੇਕਿਨ ਅਹਿਮ ਬਹੁਤ ਹੈ।
ਦੋਨੋ ਚੀਜ਼ਾਂ ਨੇ ਅਹਿਮ ਬਹੁਤ ਹੈ ਕਾਨੂੰਨੀ ਤੌਰ ਤੇ ਇਹੋ ਜਿਹਾ ਜੇ ਕਨਫੈਸ਼ਨ ਹੈ ਪੁਲਿਸ ਦੇ ਸਾਹਮਣੇ ਜਿਹੜਾ ਕਨਫੈਸ਼ਨ ਕੀਤਾ ਜਾਏ ਉਹ ਕੋਈ ਐਡਮਿਸਿਬਲ ਨਹੀਂ ਹੁੰਦਾ ਕਿਸੇ ਕੋਰਟ ਦੇ ਵਿਚ ਵੀ ਤੋ ਕਾਨੂੰਨੀ ਤੌਰ ਤੇ ਇਹਦਾ ਕੋਈ ਵਜੂਦ ਨਹੀਂ ਹੈਗਾ ਲੇਕਿਨ ਇਹਦਾ ਇਹ ਜ਼ਰੂਰ ਹੈ ਅਹਿਮ ਬਹੁਤ ਹੈ ਜੋ ਉਸਨੇ ਬਿਆਨ ਦਿੱਤੇ ਉਹ ਬੜੇ ਅਹਿਮ ਨੇ ਦੇਖੋ ਸਾਡੀ ਬਦਕਿਸਮਤੀ ਹਮੇਸ਼ਾ ਇਹ ਰਹੀ ਹੈ ਕਿ ਜਦੋਂ ਵੀ ਕੋਈ ਇਸ ਕਿਸਮ ਦਾ ਹਮਲਾ ਹੁੰਦਾ ਅਸੀਂ ਉਹਨੂੰ ਪੋਲੀਟੀਕਲ ਐਂਗਲ ਦੇ ਦਿੰਦੇ ਹਾਂ ਸਿਆਸੀ ਐਂਗਲ ਦੇ ਦਿੰਦੇ ਹਾਂ ਜਦ ਦੀ ਸਿਆਸਤ ਹੈ ਉਹ ਇਸ ਕਿਸਮ ਦੇ ਟੈਰਰਿਸਟ ਐਕਟੀਵਿਟੀਜ਼ ਨਾਲ ਮਿਕਸ ਹੋ ਜਾਂਦੀ ਹੈ ਤੇ ਇੱਕ ਬੜਾ ਐਕਸਪਲੋਸਿਵ ਜਿਹਾ ਮਿਕਸਚਰ ਬਣ ਜਾਂਦਾ ਦੇਖੋ ਜਦ ਤੱਕ ਪੰਜਾਬ ਪੁਲਿਸ ਦਾ ਤਾਲਕ ਹੈ ਉਹਨਾਂ ਨੇ ਪਹਿਲੇ ਵੀ ਬੜਾ ਅੱਛੇ ਤਰੀਕੇ ਨਾਲ ਇਸ ਜੋ ਖਾਲਿਸਤਾਨ ਮੂਵਮੈਂਟ ਨੂੰ ਰੈਡੀਕਲ ਮੂਵਮੈਂਟ ਨੂੰ ਖਤਮ ਕਰਨ ਚ ਬਹੁਤ ਉਹਨਾਂ ਦਾ ਹੈ ਹੱਥ ਸਭ ਉਹਨਾਂ ਨੇ ਬਹੁਤ ਕੁਛ ਕੀਤਾ ਹੁਣ ਫੇਰ ਅਗਰ ਇਹੋ ਜਿਹੀ ਅਨਸਰ ਖੜੇ ਹੋ ਰਹੇ ਨੇ ਉਹਨਾਂ ਨੂੰ ਉਹਨਾਂ ਨੇ ਕਰਨਾ ਹੈ ਬੰਦ ਲੇਕਿਨ ਇਹਨੂੰ ਇੱਕ ਐਂਗਲ ਦਿਆ ਜਾ ਰਿਹਾ ਜਾਂ ਤੱਕ ਤੁਹਾਡੀ ਆਮ ਆਦਮੀ ਪਾਰਟੀ ਹੈ ਉਹ ਕਹਿ ਰਹੀ ਹੈ ਜੀ ਇਹਦੇ ਵਿਚ ਹੈ ਇਹ ਤੋਂ ਜੋ ਹੈ ਜਗਤਾਰ ਸਿੰਘ ਤੇ ਯੂਕੇ ਦਾ ਹੈਗਾ ਤੋ ਯੂਕੇ ਦੇ ਨਾਲ ਇਕੱਠੇ ਹੋ ਕੇ ਉਹ ਕਈ ਕੋਰਟ ਕਰ ਰਹੇ ਇਸ ਤਰ੍ਹਾਂ ਹੋਣਾ ਚਾਹੀਦਾ ਇਸ ਤਰ੍ਹਾਂ ਹੋਣਾ ਚਾਹੀਦਾ ਉਹ ਪੰਜਾਬ ਪੁਲਿਸ ਪੂਰੇ ਐਂਗਲ ਨੂੰ ਦੇਖੇਗੀ ਅਗਰ ਉਹ ਯੂਕੇ ਦਾ ਸਿਟੀਜ਼ਨ ਹੈ ਤੋ ਯੂਕੇ ਨਾਲ ਕੀ ਗੱਲ ਹੋਣੀ ਹੈ ਕੀ ਪਰਮਿਸ਼ਨ ਲੈਣੀ ਹੈ ਉਹ ਆਪਣੇ ਆਪ ਦੇਖੇਗੀ ਇਸ ਸਟੇਜ ਦੇ ਉੱਤੇ ਹੈ ਕਿ ਉਹਨਾਂ ਨੇ ਇੱਕ ਮੋਡਿਊਲ ਨੂੰ ਐਕਸਪੋਜ਼ ਕਰ ਦਿੱਤਾ ਤੋੜ ਦਿੱਤਾ ਉਸ ਮੋਡਿਊਲ ਦੇ ਕਨਫੈਸ਼ਨ ਜੋ ਕੀਤੀ ਹੈ ਉਹ ਐਡਮਿਸਿਬਲ ਹੈ ਜਾਂ ਨਹੀਂ ਉਹ ਡਿਫਰੈਂਟ ਨੇ ਹੁਣ ਸਵਾਲ ਇਹ ਕੀਤਾ ਜਾ ਰਿਹਾ ਕਿ ਜਿਹੜੇ ਐਡਮਿਸ਼ਨ ਨੇ ਜਿਹੜੇ ਉਹਨਾਂ ਨੇ ਕੀਤੀਆਂ ਨੇ ਆਪਣੇ ਕਨਫੈਸ਼ਨ ਇਹ ਕਨਫੈਸ਼ਨ ਅੰਡਰ ਹਰੈਸਮੈਂਟ ਅੰਡਰ ਵਾਇਲੇਸ਼ਨ ਆਫ ਹਿਊਮਨ ਰਾਈਟਸ ਅੰਡਰ ਕੁਐਸਚਨ ਲਈਆਂ ਗਈਆਂ ਨੇ ਠੀਕ ਹੈ ਹੋ ਸਕਦਾ ਮੈਂ ਨਹੀਂ ਕਹਿੰਦਾ ਕਿ ਨਹੀਂ ਹੁੰਦਾ ਪੁਲਿਸ ਨੂੰ ਕਰਨਾ ਪੈਂਦਾ ਕਈ ਦਫਾ ਲੇਕਿਨ ਮੇਰਾ ਖਿਆਲ ਹੈ ਉਹਨੇ ਜਿਹੜੀ ਕਨਫੈਸ਼ਨ ਕੀਤੀਆਂ ਨੇ ਉਹਦਾ ਜਾ ਕੇ ਅੱਗੇ ਅਸਰ ਤੇ ਕੀ ਕੋਰਟ ਵਿਚ ਹੀ ਹੋਣਾ ਉਹ ਡਿਫਰੈਂਟ ਬਾਤ ਹੈ ਲੇਕਿਨ ਇੱਕ ਮੋਡਿਊਲ ਦਾ ਪਤਾ ਲੱਗ ਗਿਆ ਕਿ ਇਹ ਮੋਡਿਊਲ ਇੱਥੇ ਆਪਰੇਟ ਕਰ ਰਿਹਾ ਸੀ ਪਰ ਉਹ ਮੋਡਿਊਲ ਕਿਉਂ ਆਪਰੇਟ ਕਰ ਰਿਹਾ ਸੀ ਇਹਦੀ ਕਈ ਰੀਜ਼ਨ ਨੇ ਤੁਸੀਂ ਵੀ ਜਾਣਦੇ ਹੋ ਕਿ ਉਹਨਾਂ ਨੇ 2014 ਦੇ ਵਿਚ ਜਦੋਂ ਇਲੈਕਸ਼ਨ ਹੋਈਆਂ ਸਨ ਉਦੋਂ ਉਹਨਾਂ ਨੂੰ ਥੋੜਾ ਜਿਹਾ ਖਾਸ ਤੌਰ ਪਰ ਜੋ ਖਾਲਿਸਤਾਨੀ ਐਲੀਮੈਂਟਸ ਬਾਹਰ ਕਰਨ ਉਹਨਾਂ ਨੂੰ ਕਾਫੀ ਹੱਦ ਤੱਕ ਇਹ ਖਿਆਲ ਮਿਲਿਆ ਕਿ ਇੱਥੇ ਜਾ ਕੇ ਫਿਰ ਦੁਬਾਰਾ ਜਾ ਕੇ ਅਸੀਂ ਆਪਣੀ ਕੁਛ ਨਾ ਕੁਛ ਹੌਂਦ ਬਜਾ ਲਾਂਗੇ ਲੇਕਿਨ ਆਮ ਆਦਮੀ ਪਾਰਟੀ ਨੇ ਕੁਛ ਸਪੋਰਟ ਕੀਤਾ ਕੁਝ ਨਹੀਂ ਕੀਤਾ ਲੇਕਿਨ ਉਹਨਾਂ ਦੇ ਤਿੰਨ ਚਾਰ ਪੁਆਇੰਟ ਬੜੇ ਨੇ ਇੰਪੋਰਟੈਂਟ ਇੱਕ ਤੇ ਉਹ ਕਹਿੰਦੇ ਨੇ ਆਮ ਤੌਰ ਪਰ ਕਿ ਅੱਜ ਤੱਕ ਸਾਨੂੰ ਆਰ ਐਸ ਐਸ ਵਰਕਰ ਜਿਹੜੇ ਨੇ ਉਹ ਸਾਨੂੰ ਹਿੰਦੂ ਰਿਲੀਜਨ ਦਾ ਹਿੱਸਾ ਸਮਝਦੇ ਨੇ ਸਿੱਖਇਜ਼ਮ ਨੂੰ ਸੈਪਰੇਟ ਨਹੀਂ ਸਮਝਦੇ ਸਭ ਤੋਂ ਵੱਡੀ ਗੱਲ ਉਹ ਇਹ ਕਹਿੰਦੇ ਨੇ ਦੂਸਰੀ ਗੱਲ ਉਹ ਕਹਿੰਦੇ ਨੇ ਕਿ ਖਾਲਿਸਤਾਨੀ ਐਲੀਮੈਂਟਸ ਕਿ ਦੇਖੋ ਜੀ ਜਦੋਂ 2014 ਦੇ ਇਲੈਕਸ਼ਨ ਹੋਈਆਂ ਤੇ ਕਿੰਨੇ ਹੀ ਡੇਰਿਆਂ ਦੇ ਵਿਚ ਮੋਹਨ ਭਗਵਤ ਗਏ ਇਹ ਕਿਉਂ ਗਏ ਡੇਰਿਆਂ ਦੇ ਵਿਚ ਉਹ ਇਹਨੂੰ ਬੜਾ ਬੁਰੇ ਨਜ਼ਰ ਨਾਲ ਦੇਖ ਰਹੇ ਤੀਸਰੀ ਗੱਲ ਉਹ ਇਹ ਕਹਿੰਦੇ ਕਿ ਬੜੇ ਬੜੇ ਦਾੜੀਆਂ ਵਾਲੇ ਲੰਬੀਆਂ ਦਾੜੀਆਂ ਵਾਲਿਆਂ ਨੂੰ ਉਹਨਾਂ ਆਰ ਐਸ ਐਸ ਦੇ ਨਿਕਰਾਂ ਪਾ ਕੇ ਖੜਾ ਕਰ ਦਿੱਤਾ ਉਹਨਾਂ ਨੂੰ ਬੈਡ ਐਲੀਮੈਂਟ ਪ੍ਰੋਜੈਕਟ ਕਰਨਾ ਚਾਹੁੰਦੇ ਜਾਣ ਕੇ ਉਹਨਾਂ ਨੂੰ ਅਨਸਰ ਨੂੰ ਉਹਦੇ ਨਾਲ ਲਾ ਰਹੇ ਨੇ ਤੀਸਰਾ ਉਹ ਕਹਿੰਦੇ ਨੇ ਕਿ ਉੱਥੇ ਜਿੰਨੀਆਂ ਸ਼ਾਖਾ ਸਨ ਉਹ ਸ਼ਾਖਾ ਹੁਣ ਮਲਟੀਪਲਾਈ ਹੋ ਕੇ ਦੁਗਣੀਆਂ ਹੋ ਗਈਆਂ ਨੇ 2014 ਤੋਂ ਹੁਣ ਤੱਕ ਅੱਗੇ ਸ਼ਾਖਾ 600 ਸਨ ਹੁਣ 1200 ਹੋ ਗਈਆਂ 900 ਹੋ ਗਈਆਂ ਇਹਦਾ ਮਤਲਬ ਹੈ ਕਿ ਇੱਥੇ ਇਹ ਹਿੰਦੂ ਐਲੀਮੈਂਟ ਰੈਡੀਕਲ ਹਿੰਦੂ ਐਲੀਮੈਂਟ ਇੱਥੇ ਇਨਕਰੀਜ਼ ਕਰਿਆ ਇਹ ਸਾਰੀਆਂ ਐਲੀਮੈਂਟਸ ਨੂੰ ਲੈ ਕੇ ਔਰ 1984 ਦੇ ਰਾਈਟਸ ਨੂੰ ਕੰਬਾਈਨ ਕਰਕੇ ਮਾਨ ਵਿਚ ਇਹਨਾਂ ਲੋਕਾਂ ਨੇ ਫਿਰ ਉੱਥੋਂ ਬਾਹਰ ਤੋਂ ਇਹ ਮੂਵਮੈਂਟ ਸ਼ੁਰੂ ਕੀਤੀ ਤੁਹਾਨੂੰ ਅੱਛੀ ਤਰ੍ਹਾਂ ਪਤਾ ਹੋਣਾ ਚਾਹੀਦਾ ਕਿ ਜਗਤਾਰ ਸਿੰਘ ਉੱਥੋਂ ਇੱਕ ਲਿਖ ਰਿਹਾ ਇੱਕ ਮੈਗਜ਼ੀਨ ਕਰ ਰਿਹਾ ਸੀ ਯੂਕੇ ਦੇ ਵਿੱਚੋਂ ਜਿਹੜੀ ਮੈਗਜ਼ੀਨ ਜਿਹੜੀ ਹੈ ਸਾਰਾ ਦਾ ਸਾਰਾ 1984 ਰਾਈਟਸ ਤੇ ਉਹਨੇ ਕਾਫੀ ਲੋਕਾਂ ਨੂੰ ਝੰਜੋੜਿਆ ਉੱਥੇ 1984 ਰਾਈਟਸ ਤੇ ਫਿਰ ਇਹ ਬਲੇਮ ਕਰਦੇ ਨੇ ਇਹ ਹਿੰਦੂ ਆਰਗਨਾਈਜੇਸ਼ਨ ਹੈ ਚਾਹੇ ਉਸ ਵੇਲੇ ਕੋਈ ਹੋਰ ਪੋਲੀਟੀਕਲ ਪਾਰਟੀ ਸੀ ਜਿਹਨੇ ਕੰਟਰੋਲ ਨਹੀਂ ਕੀਤਾ 84 ਰਾਈਟ ਨੂੰ ਲੇਕਿਨ ਕਰਨ ਵਾਲੇ ਇਹ ਕਹਿੰਦੇ ਨੇ ਕਿ ਹਿੰਦੂ ਕੱਟੜ ਆਰਗਨਾਈਜੇਸ਼ਨ ਨੇ ਕੀਤਾ ਤੋ ਇਹਦਾ ਮੱਦੇਨਜ਼ਰ ਇਹਦਾ ਹਾਲਾਤ ਨੂੰ ਮੱਦੇਨਜ਼ਰ ਉਹਨਾਂ ਦੇ ਵਿਚ ਦੁਬਾਰਾ ਸੇ ਕਿਉਂਕਿ ਕਬੂਲਨਾਮਾ ਜਗਤਾਰ ਸਿੰਘ ਜੋਹਲ ਦਾ ਸਾਹਮਣੇ ਆਇਆ ਔਰ ਆਈ ਜੀ ਸਾਹਿਬ ਹੋਰਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਚਲੋ ਕਾਨੂੰਨੀ ਤੌਰ ਤੇ ਉਹ ਪੁਖਤਾ ਸਾਬਿਤ ਹੁੰਦਾ ਜਾਂ ਨਹੀਂ ਹੁੰਦਾ ਉਹ ਬਾਅਦ ਦੀ ਗੱਲ ਹੈ ਪਰ ਕਬੂਲਨਾਮਾ ਅਹਿਮ ਤਾਂ ਹੈ ਉਹਦਾ ਹੁਣ ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਜੋਹਲ ਨਿਰਦੋਸ਼ ਹੈ ਜਾਂ ਜੋਹਲ ਦੇ ਵੱਲੋਂ ਜੋਹਲ ਦੀ ਜਿਹੜੀ ਜਾਂਚ ਹੈਗੀ ਉਹ ਕਾਮਨ ਏਜੰਸੀਆਂ ਤੋਂ ਹੋਣੀ ਚਾਹੀਦੀ ਹੈ ਹੁਣ ਇਸ ਮਾਮਲੇ 'ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਘੱਟੋ ਘੱਟ ਇਸ ਤਰ੍ਹਾਂ ਦੇ ਮਾਮਲੇ ਨੇ ਉਹਨਾਂ 'ਤੇ ਸਭ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਸਿਰਫ ਵਿਰੋਧ ਕਰਨ ਦੇ ਲਈ ਜਾਂ ਸਿਆਸਤ ਦੇ ਲਈ ਪ੍ਰਵਕਤਾ ਦੀ ਸਟੇਟਮੈਂਟ ਪਿਛਲੇ ਜੀ ਸਿਰਫ ਵਿਰੋਧ ਕਰਨ ਦੇ ਲਈ ਜਾਂ ਸਿਆਸਤ ਦੇ ਲਈ ਹੀ ਇਹ ਜਿਹੜੇ ਬਿਆਨਬਾਜ਼ੀ ਹੈ ਨਹੀਂ ਕਰਨੀ ਚਾਹੀਦੀ
ਘੱਟੋ ਘੱਟ ਜਿਹੜੇ ਇਦਾਂ ਦੇ ਸੈਂਸਿਟਿਵ ਮੁੱਦੇ ਨੇ ਸੰਜੀਦਾ ਮਸਲੇ ਨੇ ਦੇਖੋ ਇਸ 'ਚ ਦੇਖੋ ਸਿਆਸਤ ਵਾਲੀ ਕੋਈ ਗੱਲ ਨਹੀਂ ਸੀਗੀ ਜਿਹੜੀ ਤੁਸੀਂ ਸਾਡੇ ਪਾਰਟੀ ਲੀਡਰਸ ਦੀ ਅਤੇ ਪ੍ਰਵਕਤਾ ਦੀ ਸਟੇਟਮੈਂਟ ਕੱਢ ਕੇ ਦੇਖ ਲਓ ਅਸੀਂ ਬਿਲਕੁਲ ਇਹ ਨਹੀਂ ਕਿਹਾ ਜਦੋਂ ਇਹਨਾਂ ਨੇ ਗ੍ਰਿਫਤਾਰੀਆਂ ਹੋਈਆਂ ਤਾਂ ਆਮ ਆਦਮੀ ਪਾਰਟੀ ਨੇ ਇੱਕ ਸੁਰ 'ਚ ਕਿਹਾ ਕੰਗਰੈਟਸ ਕੀਤਾ ਅਤੇ ਬੜਾ ਪ੍ਰੇਜ਼ ਕੀਤਾ ਪੰਜਾਬ ਪੁਲਿਸ ਦਾ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਜਿਹੜੇ ਮਰਡਰਸ ਹੈਗੇ ਆ ਇਹਨਾਂ ਦੇ ਕੇਸ ਨੂੰ ਕਰੈਕਡਾਊਨ ਕੀਤਾ ਉਸ ਤੋਂ ਬਾਅਦ ਜੱਗੀ ਜੋਲ ਦੀ ਗ੍ਰਿਫਤਾਰੀ ਵੀ ਜਿਹੜੀ ਸੀ ਉਸ ਟਾਈਮ ਵੀ ਪਾਰਟੀ ਨੇ ਬਿਲਕੁਲ ਸਟੈਂਡ ਦਿੱਤਾ ਪੰਜਾਬ ਪੁਲਿਸ ਦੇ ਨਾਲ ਪਰ ਜਿਹੜੀ ਪਾਰਟੀ ਦੇ ਸਿਰਫ ਇੱਕੋ ਸਟੈਂਡ ਇਹ ਸੀਗਾ ਕਿ ਜੱਗੀ ਜੋਹਲ ਜਿਹੜਾ ਯੂਕੇ ਦਾ ਸਿਟੀਜ਼ਨ ਹੈਗਾ ਕਿਤੇ ਕਿਸੇ ਤਰੀਕੇ ਨਾਲ ਹਿਊਮਨ ਰਾਈਟਸ ਦੀ ਵਾਇਲੇਸ਼ਨ ਨਾ ਹੋਵੇ ਜਿਹੜਾ ਕਿ ਉਸ ਟਾਈਮ ਉਹ ਮੁੱਦਾ ਆਲ ਓਵਰ ਵਰਲਡ 'ਚ ਸੀਗਾ ਦੇਖੋ ਬਾਹਰ ਤੋਂ ਕੈਨੇਡਾ ਤੋਂ ਐਮ ਪੀਸ ਨੇ ਵੀ ਅਤੇ ਉਸ ਤੋਂ ਬਾਅਦ ਯੂਕੇ ਦੇ ਜਿਹੜੇ ਪਾਰਲੀਮੈਂਟ 'ਚ ਮੁੱਦਾ ਉੱਠਿਆ ਉਹਨਾਂ ਨੇ ਪ੍ਰਾਈਮ ਮਿਨਿਸਟਰ ਨੇ ਵੀ ਕਿਹਾ ਉਹ ਸਿਰਫ ਔਰ ਸਿਰਫ ਕੰਸਰਨ ਸੀਗਾ ਹਿਊਮਨ ਰਾਈਟ ਵਾਇਲੇਸ਼ਨ ਦੀਆਂ ਅਸੀਂ ਇਹ ਨਹੀਂ ਕਿਹਾ ਕਿ ਵੀ ਜੱਗੀ ਜੋਹਲ ਨੇ ਜੇ ਕੋਈ ਗਲਤ ਕੀਤਾ ਹੈ ਤਾਂ ਉਹਨੂੰ ਛੱਡ ਦਿੱਤਾ ਜਾਵੇ ਇਹ ਬਿਲਕੁਲ ਨਹੀਂ ਅਸੀਂ ਕਿਹਾ ਅਸੀਂ ਸਿਰਫ ਹਿਊਮਨ ਰਾਈਟ ਵਾਇਲੇਸ਼ਨ ਨੂੰ ਲੈ ਕੇ ਗੱਲ ਕੀਤੀ ਸੀਗੀ ਤੁਸੀਂ ਦੇਖੋ ਉਸ ਸਮੇਂ ਨਾਲ ਹੀ ਗੁੜਗਾਵਾਂ ਜਿਹੜਾ ਕਿ ਮਰਡਰ ਹੋਇਆ ਸੀਗਾ ਉਹ ਕੇਸ ਵੀ ਉਹਦੇ ਪੈਰਲਲ ਚੱਲ ਰਿਹਾ ਸੀਗਾ ਉਹ ਕਿਸ ਤਰੀਕੇ ਨਾਲ ਹਰਿਆਣਾ ਪੁਲਿਸ ਨੇ ਉਹ ਡਰਾਈਵਰ ਨੂੰ ਚੱਕ ਕੇ ਉਹਦੇ ਝੂਠਾ ਮੁਕੱਦਮਾ ਦਰਜ ਕਰਕੇ 2 ਮਹੀਨੇ ਲਗਾਤਾਰ ਉਹਨੂੰ ਟੋਰਚਰ ਕੀਤਾ ਉਹਦੀ ਇਹ ਹਾਲਾਤ ਹੋ ਗਈ ਕਿ ਉਹ ਅਗਲੇ ਜੋ ਮੈਡੀਕਲ ਡਾਕਟਰ ਕਹਿੰਦੇ ਕਿ ਅਗਲੇ 6 ਮਹੀਨੇ ਤੱਕ ਵੀ ਪ੍ਰੋਪਰ ਤਰੀਕੇ ਨਾਲ ਗੱਲ ਵੀ ਨਹੀਂ ਕਰ ਸਕਦਾ ਇੰਨਾ ਟੋਰਚਰ ਉਹਦਾ ਕੀਤਾ ਜਿਹੜਾ ਬਾਅਦ ਕੀ ਹਥਿਆਰਾ ਕੋਈ ਹੋਰ ਨਿਕਲਿਆ ਸਿਰਫ ਇਹ ਚੀਜ਼ਾਂ ਨੂੰ ਦੇਖਦੇ ਹੋਏ ਕਿਤੇ ਸਾਡੀ ਕੰਟਰੀ ਦਾ ਨਾਮ ਬਦਨਾਮ ਨਾ ਹੋਵੇ ਪੰਜਾਬ ਦਾ ਨਾਮ ਬਦਨਾਮ ਨਾ ਹੋਵੇ ਸਿਰਫ ਹਿਊਮਨ ਰਾਈਟ ਵਾਇਲੇਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਗੱਲ ਕੀਤੀ ਸੀਗੀ ਆਮ ਆਦਮੀ ਪਾਰਟੀ ਨੇ ਬਿਲਕੁਲ ਇਹ ਨਹੀਂ ਕਿਹਾ ਕਿ ਜੀ ਜੇ ਉਹ ਵੀ ਉਹ ਨਿਰਦੋਸ਼ ਹੈ ਜਾਂ ਉਹਨੂੰ ਸਜ਼ਾ ਨਾ ਦਿਓ ਸਿਰਫ ਉਹਨਾਂ ਨੇ ਕਿਹਾ ਸੀ ਕਿ ਜੋ ਉਹਦੇ ਨਾਲ ਟੋਰਚਰ ਨਾ ਹੋਵੇ ਕਾਂਗਰਸ ਤੋਂ ਤੁਹਾਡੇ ਤੇ ਇਲਜ਼ਾਮ ਲੱਗਦਾ ਵਰਿੰਦਰ ਢਿੱਲੋਂ ਕਿ ਟੋਰਚਰ ਹੈ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ ਇਹੀ ਆਮ ਆਦਮੀ ਪਾਰਟੀ ਹੁਣ ਵੀ ਕਹਿ ਰਹੀ ਹੈ ਹਾਲਾਂਕਿ ਹੁਣ ਕਬੂਲਨਾਮਾ ਆਉਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਆਪਣੇ ਰੁੱਖ ਤੋਂ ਹੁਣ ਪਲਟ ਰਹੀ ਹੈ ਬਿਲਕੁਲ ਦੇਖੋ ਅੱਜ ਇਹਨਾਂ ਦੇ ਵੀ ਵਾਲੀਆ ਸਾਹਿਬ ਦੇ ਵੀ ਸੁਰ ਪਲਟੇ ਪਲਟੇ ਲੱਗਦੇ ਆ ਗੱਲ ਪਹਿਲੀ ਗੱਲ ਤਾਂ ਇਹ ਨਹੀਂ ਆ ਵੀ ਕਰਾਰਨਾਮਾ ਆ ਗਿਆ ਤੇ ਅੱਜ ਉਹ ਗਿਲਟੀ ਹੋ ਗਿਆ ਜਾਂ ਅੱਜ ਉਹ ਬੇਗੁਨਾਹ ਹੋ ਗਿਆ ਇਹ ਤਾਂ ਫੈਸਲਾ ਕੋਰਟ ਕਰਨਗੇ ਬਿਲਕੁਲ ਮੁੱਦਾ ਇਹ ਆ ਵੀ ਜਦੋਂ ਪੰਜਾਬ ਪੁਲਿਸ ਨੇ ਕੁਝ ਫੜਿਆ ਸੀਗਾ ਇੱਕ ਸੈਂਸਿਟਿਵ ਮੁੱਦਾ ਸੀਗਾ ਉਹਦੇ ਉੱਤੇ ਬਿਆਨਬਾਜ਼ੀ ਕਰਨੀ ਉਹ ਵੀ ਉਸ ਤੋਂ ਬਾਅਦ ਗੈਰ ਜ਼ਿੰਮੇਵਾਰ ਬਿਆਨਬਾਜ਼ੀ ਦਾ ਨਾਮ ਜਿਹਨੂੰ ਦਿੱਤਾ ਜਾ ਸਕਦਾ ਅੱਜ ਦੇ ਸਮੇਂ ਦੇ ਵਿੱਚ ਨੈਤਿਕ ਰਿਸਪੋਂਸੀਬਿਲਟੀ ਜਾਂ ਮੋਰਲ ਰਿਸਪੋਂਸੀਬਿਲਟੀ ਵਾਲੀ ਰਾਜਨੀਤੀ ਵਿੱਚ ਚੀਜ਼ ਹੀ ਨਹੀਂ ਰਹੀ ਅੱਜ ਉਹ ਫੜਿਆ ਬਾਅਦ ਜਾਂਦਾ ਉਹਦੇ ਪੱਖ ਵਿੱਚ ਕੋਈ ਆ ਜਾਂਦਾ ਕੋਈ ਉਹਦੇ ਅਗੇਂਸਟ ਚਲੇ ਜਾਂਦਾ ਸੋ ਇਹ ਕੀ ਇਹ ਗੱਲਾਂ ਸਹੀ ਹੈ ਇੱਕ ਸੰਵਿਧਾਨਿਕ ਢਾਂਚੇ ਵਾਸਤੇ ਵੀ ਸੋ ਇੱਕ ਸਮਾਜ ਵਾਸਤੇ ਵੀ ਸੋ ਮੇਰਾ ਸਿਰਫ ਇਹ ਕਹਿਣ ਦਾ ਮਤਲਬ ਆ ਵੀ ਅੱਜ ਆਮ ਆਦਮੀ ਪਾਰਟੀ ਉਹੀ ਆਪਣਾ ਕੀ ਕਹਿੰਦੇ ਆਪਾਂ ਸਟਰੀਟ ਪੋਲੀਟਿਕਸ ਕਰਨ ਦੀ ਗੱਲ ਕਰਦੇ ਆ ਵੀ ਜੋ 2 ਮਿੰਟ ਵਾਸਤੇ ਬਿਆਨ ਦਿੱਤਾ ਫਿਰ ਭੱਜ ਗਏ ਉਹ ਬਿਆਨ ਦੀ ਕੋਈ ਜ਼ਿੰਮੇਵਾਰੀ ਨਹੀਂ ਉਹ ਬਿਆਨ ਦੀ ਕੋਈ ਗੱਲਬਾਤ ਨਹੀਂ ਵੀ ਬਿਆਨ ਦੇਣ ਤੱਕ ਸਿਰਫ ਸੀਮਤ ਆ ਵਿਰੋਧ ਕਰਨ ਤੱਕ ਸੀਮਤ ਆ ਇਹ ਇਹ ਨਹੀਂ ਸੋਚਦੇ ਵੀ ਬਤੌਰ ਲੀਡਰ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਸਮਾਜ ਵੱਲ ਆਪਣੀ ਸਟੇਟ ਵੱਲ ਅੱਜ ਇਹਨਾਂ ਨੂੰ ਸਟੇਟ ਦੀ ਬੜੀ ਫਿਕਰ ਪੈ ਗਈ ਵੀ ਬਦਨਾਮ ਨਾ ਹੋ ਜੇ ਜਦੋਂ ਇਹਨਾਂ ਨੇ ਬਿਆਨਬਾਜ਼ੀ ਕੀਤੀ ਜਦੋਂ ਯੂਕੇ ਵਾਲੇ ਇਹਨਾਂ ਦੀ ਬਿਆਨਬਾਜ਼ੀ ਕਰ ਕਰਕੇ ਵੀ ਵੇਖੋ ਜੀ ਉੱਥੇ ਵੀ ਆਪੋਜੀਸ਼ਨ ਪਾਰਟੀਆਂ ਇਹ ਕਹਿ ਰਹੀ ਆ ਉਦੋਂ ਇਹਨਾਂ ਨੂੰ ਯਾਦ ਨਾ ਇਹ ਦੇਸ਼ ਦੀ ਬਦਨਾਮੀ ਉਦੋਂ ਇਹਨਾਂ ਨੂੰ ਯਾਦ ਨਾ ਇਹ ਪੰਜਾਬ ਪੁਲਿਸ ਦੇਸ਼ ਤੋਂ ਬਾਹਰ ਆ ਇਹਨਾਂ ਦੇ ਅੱਜ ਵੀ ਉੱਥੇ ਲੀਡਰ ਕਹੀ ਜਾਂਦੇ ਆ ਵੀ ਮੈਨੂੰ ਪੰਜਾਬ ਪੁਲਿਸ ਤੇ ਸ਼ੱਕ ਸੀ ਇਹ ਮਤਲਬ ਸਾਰੀ ਪੁਲਿਸ ਨੂੰ ਬੇਈਮਾਨ ਕਰਤਾ ਇਹਨਾਂ ਨੇ ਸਾਰੀ ਸਟੇਟ ਨੂੰ ਬੇਈਮਾਨ ਕਰਤਾ ਠੀਕ ਹੈ ਇਹ ਜੋ ਆ ਇਹ ਬਿਲਕੁਲ ਸੱਚ ਚਲੋ ਠੀਕ ਹੈ ਬਾਕੀ ਸਾਰੇ ਬੇਈਮਾਨ ਠੀਕ ਹੈ ਸਰ ਹਰਦੀਪ ਸਿੰਘ ਕਿੰਗਰਾ ਜੱਗੀ ਦਾ ਮੁੱਦਾ ਕਿੰਗਰਾ ਸਾਹਿਬ ਵਿੱਚੋਂ ਬੜੀ ਵੱਡੀਆਂ ਗੱਲਾਂ ਸਮਝ ਆਮ ਆਦਮੀ ਪਾਰਟੀ ਦੇ ਵੱਲੋਂ ਅਕਾਲੀ ਦਲ ਦੇ ਵੀ ਕੁਝ ਆਗੂਆਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਪੰਜਾਬ ਪੁਲਿਸ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਇਸ ਮਾਮਲੇ ਦੀ ਜਾਂਚ ਨਹੀਂ ਕਰ ਰਹੀ ਹਾਲਾਂਕਿ ਜੋ ਪੰਜਾਬ ਪੁਲਿਸ ਦੇ ਵੱਲੋਂ ਥਿਊਰੀਆਂ ਪੇਸ਼ ਕੀਤੀਆਂ ਗਈਆਂ ਸੀ ਹੁਣ NIA ਦੇ ਵੱਲੋਂ ਉਹ ਮਾਮਲਾ ਪਰਸਿਊ ਕੀਤਾ ਜਾ ਰਿਹਾ ਅੱਗੇ ਇਹ ਜਿਹੜਾ ਵੀਡੀਓ ਸਾਹਮਣੇ ਆਇਆ ਸੰਭਾਵਿਤ ਤੌਰ 'ਤੇ NIA ਦੀ ਇੰਟਰੋਗੇਸ਼ਨ ਦਾ ਹੀ ਹੋਣਾ ਹੈ ਕੀ ਪੰਜਾਬ ਪੁਲਿਸ ਦੇ ਦਾਅਵਿਆਂ 'ਤੇ ਪੰਜਾਬ ਸਰਕਾਰ ਦੇ ਦਾਅਵਿਆਂ 'ਤੇ ਮੋਹਰ ਲੱਗੀ ਹੈ ਹੁਣ ਦੇਖੋ ਇਸ ਤਰ੍ਹਾਂ ਗੁਰਪ੍ਰੀਤ ਇਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਹੈ ਤੁਸੀਂ ਹੁਣੇ ਹੁਣੇ ਵੇਖਿਆ ਹੋਣਾ ਥੋੜ੍ਹੇ ਦਿਨ ਪਹਿਲਾਂ ਨਿਊਯਾਰਕ ਦੇ ਵਿੱਚ ਇੱਕ ਧਮਾਕਾ ਹੋਇਆ ਉਸ ਧਮਾਕੇ ਦੇ ਵਾਸਤੇ ਬੰਦੇ ਨੂੰ ਇੱਕ ਨੂੰ ਅਰੈਸਟ ਕੀਤਾ ਕਿਸੇ ਪੋਲੀਟੀਸ਼ੀਅਨ ਦਾ ਬਿਆਨ ਆਇਆ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਵੇਲੇ ਲੀਡਰ ਨੇ ਅਪੋਜੀਸ਼ਨ ਦੇ ਸਰਦਾਰ ਸੁਖਪਾਲ ਸਿੰਘ ਜਿਹੜੇ MLA ਨੇ ਭੁਲੱਥ ਤੋਂ ਉਹ ਹਰ ਗੱਲ ਦੇ ਵਿੱਚ ਬੋਲਣਾ ਚਾਹੁੰਦੇ ਨੇ ਉਹ ਕਿਸੇ ਇੱਕ ਪੁਰਾਣੀ ਕਹਾਵਤ ਹੈ ਕਿ ਚਾਹੇ ਲੋਕ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ
ते ओ इस करके ओ जो मर्जी देखो जस्टिस नारंग दी रिपोर्ट दे उते उन्होंने कहा कि जस्टिस नारंग ने सारयां नू क्लीन चिट दे दित्ती है। पहला आ बयान सीगा जदों जस्टिस नारंग ने रिपोर्ट देती रिपोर्ट जनता को गई फिर कह हुण बयान दे रहे हैं रोज सुखपाल सिंह खहरा के नारंग दी रिपोर्ट दे उते एक्शन लो। जिहड़ी रिपोर्ट नू तुसीं कहिंदे रहे हो कि ए भाई क्लीन चिट देती उसे रिपोर्ट नू तुसीं अज ये कह रहे हो कि उते एक्शन लो। इस करके इन्हां दे अपोजिशन दा लीडर मैं आम आदमी पार्टी नू सलाह दिन्ना जिन्नी छेती बदल देणगे उन्ना चंगा रहणगे नहीं तो कई बंदियां नू हरेक पासे बोलण दी लोड़ पैंदी है। दूसरी गल सारियां पोलीटिकल पार्टियां नू नैशनल सिक्योरिटी दे उत्ते मुद्दे दे उत्ते चुप्पी साधनी चाहीदी है सोच समझ के बयान देना चाहीदा क्योंकि मुल्क दी इंटैग्रिटी जिहड़ी है जिहड़ा साडा पड़ोसी जिहड़ा है वह की करदा है की नहीं करदा वह किसे तो गुझा नहीं है ना अमरीका तो गुझा है ना दिल्ली की सरकार तो गुझा है ना सारे पंजाबियों तो गुझा है वह की करता है। इस करके इहो जे मुद्दियां दे उत्ते कदे किसे नू बयान नहीं देना चाहिए। आम आदमी पार्टी दे एक बहुत ही सीनियर लीडर जिहड़ा इहनां दा दिल्ली का सब तो वड्डा लीडर है उहदे एक बयान दे उत्ते ताड़ियां पाकिस्तान च वजियां सी ये कोई चंगा लगता है इहो जिहियां गल्लां नहीं करनियां चाहीदियां चलो चलो ठीक है। दल खालसा तो सतनाम सिंह बने हुए सतनाम सिंह जी हुण बब्बर खालसा दा लिंक सामने आने तो बाद तुसी इस मसले नूं हुण किवें देखदे हो जे जग्गी जौहल दे वल्लों हुण जिहड़ा कबूलनामा हो गया उन्होंने मन्निया कि वधावा सिंह बब्बर दे एक साथी ने हरमीत सिंह उन्हां दे नाल संपर्क दे विच सी हुण इस पूरे मसले ते तुसी की सोचदे हो? मैं गल कहना भी हुणे सब तो पहला जिहड़ा इस वेले डिबेटी जिहड़ा बोल रहा सीगा उन्हें बड़ी स्पष्ट गल कीती है अंडर कस्टडी जिहड़ा है जी। अंडर कस्टडी विच जिस वेले पुलिस जिहड़ी है टार्चर करदी है उहदे कोल कुछ भी कहाया जा सकदा पहली गल तां इह है ठीक है। दूसरी गल है जद उह गिरफ़्तार होया उसनूं निरपक्ष तौर ते विचार प्रगट करन दा कोई मौका नहीं मिलिया ते हुण जिहड़ा है जिस वेले उन्हां ने NIA ਨੂੰ ਜਿਹੜੀ ਹੈ ਇਸ ਵੇਲੇ ਦਿੱਤੀ ਹੈ ਆਪਣਾ ਇਨਵੈਸਟੀਗੇਸ਼ਨ ਕਰਨ ਦੀ ਜਿਹੜੀ ਹੈ ਸਾਰੇ ਜ਼ਿੰਮੇਵਾਰੀ ਦਿੱਤੀ ਹੈ ਅਤੇ ਸਾਰੇ ਕਤਲ ਜਿਹੜੇ ਕਹਿੰਦੇ ਹੋਏ ਨੇ ਇਹਦੇ ਬਹੁਤੀ ਜਿਹੜੀ ਹੈ ਬਹੁ ਗਿਣਤੀ ਜਿਹੜੀ ਹੈ ਹਿੰਦੂ ਬਹੁ ਗਿਣਤੀ ਹੈ ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ ਅਤੇ ਪੰਜਾਬ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਹੈ ਭਾਜਪਾ ਦੀ ਜਿਹੜੀ ਹੈ ਜਿਹੜੀ ਹਿੰਦੂ ਡੋਮੀਨੇਟਡ ਸਰਕਾਰ ਹੈਗੀ ਆ ਅਤੇ ਅਸੀਂ ਇਹ ਗੱਲ ਕਹਿੰਦੇ ਹਾਂ ਸਾਰੀ ਸਿੱਖ ਕੌਮ ਜਿਹੜੀ ਹੈ ਉਹ ਇਹ ਗੱਲ ਸੋਚ ਰਹੀ ਹੈ ਅਸੀਂ ਵੀ ਸੋਚਦੇ ਹਾਂ ਇਹ ਜਿਹੜੀ ਜਾਂਚ ਜਿਹੜੀ ਹੈ ਨਿਰਪੱਖ ਨਹੀਂ ਹੋਣੀ ਅੰਡਰ ਕਸਟਡੀ ਜਿਹੜੀ ਹੈ ਇਹਨਾਂ ਕੋਲ ਕਬੂਲਨਾਮਾ ਕਰਵਾਇਆ ਗਿਆ ਅਤੇ ਇਹ ਜਦ ਤੱਕ ਨਿਰਪੱਖ ਏਜੰਸੀਆਂ ਏਸ਼ੀਅਨ ਵਾਚ ਬਲਕਿ ਜਿਹੜੀ ਆ ਯੂਨਾਈਟਿਡ ਨੇਸ਼ਨ ਦੀ ਹਿਊਮਨ ਰਾਈਟਸ ਕਮਿਸ਼ਨ ਦਾ ਮੈਂਬਰ ਅਤੇ ਨਾਲ ਐਮਨੈਸਟੀ ਇੰਟਰਨੈਸ਼ਨਲ ਦਾ ਮੈਂਬਰ ਬਿਲਕੁਲ ਨਾਲ ਨਾ ਹੋਵੇ ਅਤੇ ਜਿਹੜੀ ਆ ਬਰਤਾਨੀਆ ਦਾ ਸਿਟੀਜ਼ਨ ਹੈ ਬਰਤਾਨੀਆ ਦੇ ਬਰਤਾਨੀਆ ਸਰਕਾਰ ਦਾ ਵੀ ਨੁਮਾਇੰਦਾ ਇਹਦੇ ਵਿੱਚ ਹੋਣਾ ਚਾਹੀਦਾ ਤਾਂ ਇਹਦੀ ਨਿਰਪੱਖ ਜਾਂਚ ਕਰਵਾਈ ਜਾਵੇ। ਅਸੀਂ ਇਹ ਨਹੀਂ ਕਹਿੰਦੇ ਅਸੀਂ ਇਹਨੂੰ ਡਿਫੈਂਡ ਨਹੀਂ ਕਰਦੇ ਵੀ ਇਹਦੀ ਜਾਂਚ ਨਾ ਹੋਵੇ ਪਰ ਜਿਹੜੀ ਆ ਸਾਨੂੰ ਇਹਦੇ 'ਤੇ ਵਿਸ਼ਵਾਸ ਨਹੀਂ ਨਾ ਸਾਰੀ ਕੌਮ ਨੂੰ ਵਿਸ਼ਵਾਸ ਹੈ ਜਾਣ ਬੁੱਝ ਕੇ ਜਿਹੜੇ ਵੀ ਫੜੇ ਜਾਂਦੇ ਨੇ ਉਹਨਾਂ ਦੇ ਮਰ ਦਿੱਤਾ ਜਾਂਦਾ ਵੀ ਸਿੱਖ ਨੌਜਵਾਨਾਂ ਨੇ ਕੀਤਾ। ਮੈਂ ਗੱਲ ਕਹਾਂ ਪੰਜਾਬ ਦੀ ਸਮੱਸਿਆ ਜਿਹੜੀ ਹੈ ਸਿੱਖ ਸਮੱਸਿਆ ਜਿਹੜੇ ਪਿਛਲੇ 1984 ਤੋਂ ਚੱਲੀ ਆ ਰਹੀ ਹੈ ਕਦੀ ਹਿੰਦੁਸਤਾਨ ਦੀ ਸਰਕਾਰ ਨੇ ਸੰਜੀਦਗੀ ਨਾਲ ਲਿਆ ਇਸ ਨੂੰ ਵੀ ਸਿੱਖ ਕੌਮ ਦੀਆਂ ਸਮੱਸਿਆਵਾਂ ਨੇ ਜਿਹੜੇ ਸਿੱਖ ਨੌਜਵਾਨ ਇੱਥੋਂ ਮਾਰ ਖਾ ਕੇ ਇਹਨਾਂ ਦੀਆਂ ਧੀਆਂ ਭੈਣਾਂ ਇਹਨਾਂ ਦੇ ਭਰਾ ਇਹਨਾਂ ਦੇ ਪਿਓ ਪੰਜਾਬ ਦੇ ਵਿੱਚ ਕਤਲ ਹੋਏ ਨੇ ਇਹ ਬਾਹਰ ਗਏ ਨੇ ਇਹਨਾਂ ਦੇ ਜ਼ਖਮ ਜਿਹੜੇ ਨੇ ਹਰੇ ਨੇ ਅਤੇ ਕਦੇ ਵੀ ਸਿੱਖਾਂ ਦੀਆਂ ਕੋਈ ਸਮੱਸਿਆਵਾਂ ਹੱਲ ਕੀਤੀਆਂ ਨੇ ਹਿੰਦੁਸਤਾਨ ਦੀ ਸਰਕਾਰ ਨੇ ਦਰਬਾਰ ਸਾਹਿਬ ਦੇ ਵਿੱਚ ਸਾਕਾ ਵਾਪਰਿਆ ਹਰਿਮੰਦਰ ਸਾਹਿਬ ਛਲਣੀ ਛਲਣੀ ਕੀਤਾ ਅਕਾਲ ਤਖ਼ਤ ਸਾਹਿਬ ਢਾਇਆ ਗਿਆ ਹਜ਼ਾਰਾਂ ਸਿੱਖ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਦਿੱਲੀ ਵਿੱਚ ਕਤਲਾਮ ਹੋਇਆ ਕਿਸੇ ਨੂੰ ਸਜ਼ਾ ਹੋਈ ਹੈ? ਅਸੀਂ ਗੱਲ ਕਹਿੰਦੇ ਹਾਂ ਵੀ ਜਿਹੜੇ ਜਿਹੜੀ ਬੇਸ ਹੈ ਜਿਹੜਾ ਕਾਰਨ ਹਿੰਦੁਸਤਾਨ ਦੀ ਸਰਕਾਰ ਦੇ ਪੰਜਾਬ ਸਾਹਿਬ ਦੀ ਸਰਕਾਰ ਨੇ ਕਦੇ ਠੀਕ ਹੈ ਸਤਨਾਮ ਸਿੰਘ ਜੀ ਪ੍ਰੋਫੈਸਰ ਮਨਜੀਤ ਸਿੰਘ ਸਿੱਖ ਕੌਮ ਦੀ ਜਿਹੜੀਆਂ ਸਮੱਸਿਆਵਾਂ ਹੱਲ ਨਹੀਂ ਕੀਤੀਆਂ
ਇਹ ਜਿਹੜੀਆਂ ਗੱਲਾਂ ਜਿਹੜੀਆਂ ਨੇ ਪੰਜਾਬ ਦਾ ਜਿਹੜਾ ਸਿੱਖ ਸਿੱਖ ਨੌਜਵਾਨ ਜਿਹੜਾ ਬਾਹਰ ਬੈਠਾ ਉਹ ਜਿਹੜਾ ਸੋਚਦਾ ਤੜਫਦਾ ਜਿਸ ਵੇਲੇ ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ ਇਹ ਜਿਹੜਾ ਕਬੂਲਨਾਮਾ ਸਾਹਮਣੇ ਆਇਆ ਜਿਹੜਾ ਕਬੂਲਨਾਮਾ ਪ੍ਰੋਫੈਸਰ ਮਨਜੀਤ ਸਿੰਘ ਸਾਹਮਣੇ ਆਇਆ ਵਧਾਵਾ ਸਿੰਘ ਬੱਬਰ ਹੋਰਾਂ ਦੇ ਇੱਕ ਸਾਥੀ ਦੇ ਨਾਲ ਉਹਨਾਂ ਦੇ ਸੰਪਰਕ ਰਹਿਣ ਦੇ ਮੈਸੇਂਜਰ ਦੇ ਜ਼ਰੀਏ ਲਗਾਤਾਰ ਉਹਨਾਂ ਨੇ ਚੈਟਿੰਗ ਉਹਨਾਂ ਦੇ ਵਿਚਕਾਰ ਹੁੰਦੀ ਰਹੀ ਹੈ ਇਹ ਸਾਹਮਣੇ ਆਈਆਂ ਚੀਜ਼ਾਂ ਇਹ ਇਹਨਾਂ ਨੂੰ ਹੁਣ ਕਿਵੇਂ ਵੇਖਦੇ ਹੋ ਹਾਲਾਂਕਿ ਇਹ ਇੱਕ ਵੱਡਾ ਮੁੱਦਾ ਪਰ ਜਿਵੇਂ ਸਤਨਾਮ ਸਿੰਘ ਹੋਰੀ ਕਹਿ ਰਹੇ ਆ ਵੀ 1984 ਦੇ ਅਗਰ ਉਸ ਮਾਮਲੇ 'ਤੇ ਕੁਛ ਆਰਟੀਕਲ ਪੜ੍ਹਨਾ ਉਹ ਕਿੰਨਾ ਕੁ ਗੈਰ ਕਾਨੂੰਨੀ ਮੰਨਿਆ ਜਾਵੇ ਮੈਨੂੰ ਤਾਂ ਲੱਗਦਾ ਕਿ ਅਸੀਂ ਬਹੁਤ ਗੱਲਾਂ ਨੂੰ ਨਾ ਰਲ ਗੱਡ ਕਰਦੇ ਹਾਂ ਪਹਿਲਾਂ ਤਾਂ ਇਹ ਗੱਲ ਕਹਿਣਾ ਕਿਉਂਕਿ ਕੋਈ ਅਮਰੀਕਨ ਹੈਗਾ ਕਿਉਂਕਿ ਕੋਈ ਜਰਮਨੀ ਵਾਲਾ ਹੈਗਾ ਤੇ ਇੰਡੀਅਨ ਉਹਨਾਂ ਨਾਲੋਂ ਘੱਟ ਆ ਅਸੀਂ ਬੰਦੇ ਨਹੀਂ ਹੈਗੇ ਕਿ ਉਹਦਾ ਧਿਆਨ ਜ਼ਿਆਦਾ ਦਿੱਤਾ ਜਾਏ ਸਾਡੇ ਦੇਸ਼ ਦੀ ਬਦਨਾਮੀ ਨਹੀਂ ਹੋਊ ਤੇ ਅਸੀਂ ਇੱਥੇ ਇਨਸਾਨ ਨਹੀਂ ਹੈਗੇ ਸਾਡੇ ਬੰਦਿਆਂ ਨੂੰ ਕੁੱਟ ਕਿਉਂ ਪਏ ਸਾਡੇ ਬੰਦਿਆਂ ਨਾਲ ਟਾਰਚਰ ਕਿਉਂ ਸਾਡੇ ਬੰਦਿਆਂ ਨਾਲ ਹਿਊਮਨ ਰਾਈਟ ਵਾਇਲੇਸ਼ਨ ਕਿਉਂ ਹੋਵੇ ਇਹ ਦੋਹਰਾ ਮਾਪਦੰਡ ਕਿਉਂ ਹੈ ਇਹ ਇਹਨਾਂ ਦੀਆਂ ਜਾਨਾਂ ਦੀ ਕੋਈ ਕੀਮਤ ਨਹੀਂ ਹੈਗੀ ਇਹ ਗੱਲਾਂ ਗਲਤ ਹੈਗੀਆਂ ਦੇਖੋ ਆਪਾਂ ਆਪਣੇ ਹੱਥ ਆਪਣੇ ਆਪ ਨੂੰ ਨਾ ਹਰ ਗੱਲੇ ਬਹੁਤ ਸਿਆਣਾ ਸਮਝਣ ਲੱਗ ਜਾਂਦੇ ਕਿ ਸਾਨੂੰ ਜਿੰਨੀ ਅਕਲ ਹੈ ਦੁਨੀਆ ਨੂੰ ਅਕਲ ਨਹੀਂ ਕਰਨ ਵਾਲੀ ਗੱਲ ਜ਼ਰੂਰ ਕਰਨੀ ਚਾਹੀਦੀ ਹੈ ਉਹਨਾਂ ਦੀ ਅੰਬੈਸੀ ਤੋਂ ਸਫਾਰਤਖਾਨੇ 'ਚੋਂ ਦੋ ਵਾਰੀ ਬੰਦੇ ਆ ਕੇ ਮਿਲ ਕੇ ਗਏ ਆ ਉਹ ਪੁੱਛ ਕੇ ਗਏ ਆ ਜਦੋਂ ਆਪਾਂ ਰੌਲਾ ਪਾਇਆ ਔਰ ਇਹ ਗੱਲ ਬਿਲਕੁਲ ਠੀਕ ਹੈ ਕਿ ਸਾਡੀ ਜਿਹੜੀ ਪੁਲਿਸ ਆ ਉਹਦਾ ਕੋਈ ਅਕਸ਼ ਬਹੁਤਾ ਚੰਗਾ ਨਹੀਂ ਹੈ ਉਹ ਬੜਾ ਬਾਰਬਰਸ ਵੀ ਹੈਗਾ ਆ ਕੁੱਟਮਾਰ ਕਰਦੇ ਆ ਸਾਰਾ ਕੁਛ ਕਰਦੇ ਆ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਜਦੋਂ ਸਾਡੇ ਸਾਰਿਆਂ ਦੇ ਭਾਰੀ ਬਣਦੇ ਅਸੀਂ ਜਾਂਦੇ ਕਿਹਦੇ ਕੋਲ ਆ ਪੁਲਿਸ ਕੋਲ ਹੀ ਜਾਂਦੇ ਆ ਆਪਣੇ ਕੋਲ ਸਾਡੇ ਕੋਲ ਕੋਈ ਤਾਂ ਫੌਜ ਹੈ ਨਹੀਂ ਗੀ ਇਸ ਤਰ੍ਹਾਂ ਨਾ ਕਰੋ ਕਿ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਆ ਕਿ ਥਰੋਇੰਗ ਬੇਬੀ ਵਿਦ ਦ ਬਾਥ ਵਾਟਰ ਇੰਜ ਨਾ ਕਰੋ ਤੁਸੀਂ ਕਹੋ ਕਿ ਸਾਡੀ ਪੁਲਿਸ ਵਿੱਚ ਨੁਕਸ ਆ ਪਰ ਉਹ ਸਾਡੀ ਘਰ ਦੀ ਗੱਲ ਹੈ ਅਸੀਂ ਉਹਨੂੰ ਦੂਰ ਕਰਾਂਗੇ ਉਹਦੇ ਲਈ ਉਹਨੂੰ ਠੀਕ ਕਰਨ ਲਈ ਲੜਾਂਗੇ ਗੌਰਮੈਂਟ ਨੂੰ ਜ਼ਿੰਮੇਵਾਰ ਠਹਿਰਾਵਾਂਗੇ ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੀਦੀਆਂ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰ ਹੁਣ ਦੂਜੀ ਗੱਲ ਜਿਹੜੀ ਮੈਂ ਸਤਨਾਮ ਉਹਨਾਂ ਦਾ ਨਿੱਕਾ ਜਿਹਾ ਜਵਾਬ ਮੇਰਾ ਵੀਰ ਜਰਾ ਨਿੱਕਾ ਜਿਹਾ ਜਵਾਬ ਦੇਣਾ ਚਾਹੁੰਦਾ 84 ਦੇ ਦੰਗਿਆਂ ਨੂੰ ਦੇਸ਼ ਦੀ ਸਿਕਿਉਰਿਟੀ ਲਈ ਔਰ ਹਿੰਦੂ ਸਿੱਖ ਯੂਨਿਟੀ ਦੇ ਜਿਹੜਾ ਮਸਲਾ ਆ ਉਹਦੇ ਨਾਲ ਨਹੀਂ ਜੋੜਨਾ ਚਾਹੀਦਾ ਜਿਹੜਾ ਸਿੱਖਿਜ਼ਮ ਦਾ ਮਤਲਬ ਇਹ ਆ ਕਿ ਜਿਨ੍ਹਾਂ ਨੇ ਅੰਮ੍ਰਿਤਧਾਰੀ ਸਿੱਖ ਉਹ ਹੀ ਨਾ ਸਿੱਖ ਫਿਲੋਸਫੀ ਇਹ ਹੈਗੀ ਆ ਸਿੱਖ ਇਜ਼ਮ ਇਹ ਹੈਗਾ ਕਿ ਮਾਨਸ ਕੀ ਜਾਤ ਜੇ ਪੰਜਾਬ ਦਾ ਹਿੰਦੂ ਖੁਸ਼ ਨਹੀਂ ਜੇ ਪੰਜਾਬ ਦਾ ਹਿੰਦੂ ਡਰ ਕੇ ਰਹਿੰਦਾ ਭੈ ਭੀਤ ਹੋ ਕੇ ਰਹਿੰਦਾ ਆ ਤਾਂ ਸਾਡੀ ਸਿੱਖੀ ਨੂੰ ਲਾਹਨਤ ਆ ਸਾਡੀ ਇਹ ਸਿੱਖੀ ਨਹੀਂ ਹੈ ਸਿੱਖੀ ਇਹ ਹੈ ਕਿ ਸਾਰੇ ਖੁਸ਼ ਰਹਿਣ ਸਾਰੇ ਸਾਡੇ ਤੋਂ ਸਾਡੇ ਨਾਲ ਰਹਿ ਕੇ ਮਾਣ ਮਹਿਸੂਸ ਕਰਨ ਕਿ ਇਹ ਬੰਦੇ ਆ ਜਿਹੜੇ ਇਨਸਾਫ਼ ਪਸੰਦ ਬੰਦੇ ਆ ਇਸ ਕਿਸਮ ਦੀ ਆਪਾਂ ਜੇ ਗੱਲਾਂ ਨੂੰ ਵਾਰ ਵਾਰ ਰਾਜਨੀਤੀ ਨਾਲ ਜੋੜਾਂਗੇ ਜਾਂ 84 ਦੇ ਦੰਗਿਆਂ ਨੂੰ ਉਸ ਕਿਸਮ ਨਾਲ ਦੇਖੋ ਉਹਦੇ ਲਈ ਸਾਨੂੰ ਇੱਥੇ ਲੜਨਾ ਪਊਗਾ ਸਾਨੂੰ 84 ਠੀਕ ਹੈ ਪ੍ਰੋਫੈਸਰ ਸਾਹਿਬ ਲੈਣਾ ਪਊਗਾ ਅਸੀਂ ਕੋਰਟ ਵਿੱਚ ਹੁਣ ਮੈਂ ਇੱਕ ਬ੍ਰੇਕ ਤੇ ਜਾਣਾ ਹੈ ਬ੍ਰੇਕ ਤੋਂ ਬਾਅਦ ਇਹ ਕੰਟੀਨਿਊ ਕਰਦੇ ਹਾਂ ਰਾਜਨ ਗੋਸਾਈਂ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ ਰਾਜਨ ਇਹ ਕਬੂਲਨਾਮੇ ਤੋਂ ਬਾਅਦ ਬੱਬਰ ਖਾਲਸਾ ਦਾ ਲਿੰਕ ਸਾਹਮਣੇ ਆਇਆ ਕੀ ਹੁਣ ਲੋਕਾਂ ਨੂੰ ਕੀ ਲੱਗਦਾ ਹੈ ਕਿ ਬੱਬਰ ਖਾਲਸਾ ਨੂੰ ਲੈ ਕੇ ਵੀ ਪਾਕਿਸਤਾਨ 'ਤੇ ਦਬਾਅ ਬਣਾਇਆ ਜਾਵੇ ਵਧਾਵਾ ਸਿੰਘ ਬੱਬਰ ਕਾਫੀ ਦੇਰ ਦੇ ਪਾਕਿਸਤਾਨ ਦੇ ਵਿੱਚ ਹੀ ਰੁਕੇ ਹੋਏ ਨੇ ਰਹਿ ਰਹੇ ਨੇ ਉਹਨਾਂ ਦੇ ਸਾਥੀ ਵੀ ਉੱਥੇ ਮੌਜੂਦ ਨੇ ਔਰ ਬੱਬਰ ਖਾਲਸਾ ਮੋਡਿਊਲ ਵੀ ਕੰਮ ਕਰ ਰਿਹਾ ਕਿ ਪਾਕਿਸਤਾਨ 'ਤੇ ਅਜੇ ਤੱਕ ਬੱਬਰ ਖਾਲਸਾ ਨੂੰ ਲੈ ਕੇ ਕੋਈ ਕਾਰਗਰ ਦਬਾਅ ਨਹੀਂ ਬਣਾਇਆ ਗਿਆ ਕਿ ਹੁਣ ਪਾਕਿਸਤਾਨ 'ਤੇ ਦਬਾਅ ਬਣਨਾ ਚਾਹੀਦਾ ਜੀ ਬਿਲਕੁਲ ਗੁਰਪ੍ਰੀਤ ਜਿਸ ਤਰ੍ਹਾਂ ਦੇ ਨਾਲ ਜੇ ਪੰਜਾਬ ਦੀ ਹੀ ਗੱਲ ਕਰ ਲਈ ਜਾਵੇ ਟਾਰਗੇਟ ਕਿਲਿੰਗ ਤੋਂ ਪਹਿਲਾਂ ਵੀ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਸਮਗਲਰਸ ਨੇ ਔਰ ਸਮਗਲਰਸ ਦੇ ਨਾਲ ਜਿਹੜੇ ਘੁਸਪੈਠੀਏ ਨੇ ਜਾਂ ਟੈਰਰਿਸਟ ਐਕਟੀਵਿਟੀਸ ਨੇ ਉਹਨਾਂ ਦੀ ਵੀ ਕਈ ਵਾਰ ਜਿਹੜੀ ਆ ਸ਼ਮੂਲੀਅਤ ਸਾਹਮਣੇ ਆਉਂਦੀ ਰਹੀ ਹੈ ਮਿਲ ਕੇ ਉਹ ਕੰਮ ਕਰਦੇ ਰਹੇ ਨੇ ਹਥਿਆਰ ਬਾਰਡਰ ਤੋਂ ਕਈ ਵਾਰ ਬਰਾਮਦ ਹੁੰਦੇ ਰਹੇ ਨੇ ਚਾਹੇ ਹੈਰੋਇਨ ਦੇ ਨਾਲ ਬਰਾਮਦ ਹੁੰਦੇ ਨੇ ਕਿਸੇ ਵੀ ਤਰੀਕੇ ਨਾਲ ਹਥਿਆਰ ਵੀ ਬਰਾਮਦ ਹੁੰਦੇ ਰਹੇ ਅਤੇ ਜੇ ਗੱਲ ਕੀਤੀ ਜਾਵੇ ਪਿਛਲੇ ਸਾਲ ਹੀ ਕੁਛ ਲੋਕ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਸੀ ਉਹਨਾਂ ਦੇ ਵਿੱਚ ਵੀ ਕੈਨੇਡਾ ਦਾ ਲਿੰਕ ਆਇਆ ਸੀ ਔਰ ਕੈਨੇਡਾ ਦੀ ਜਿਹੜੀ ਆਊਟਫਿਟ ਸੀ ਉਹ ਪਾਕਿਸਤਾਨ ਦੇ ਥਰੂ ਹੀ ਉਹਨਾਂ ਨੂੰ ਹਥਿਆਰ ਜਿਹੜੇ ਆ ਮੁਹੱਈਆ ਕਰਾਉਂਦੇ ਰਹੇ ਆ ਹੁਣ ਜਿਹੜਾ ਜਗਤਾਰ ਜੋਲ ਦੀ ਵੀਡੀਓ ਜਿਹੜੀ ਸਾਹਮਣੇ ਆਈ ਉਹਦੇ ਵਿੱਚ ਗੱਬਰ ਖਾਲਸਾ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ ਤੇ ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਦੁਬਾਰਾ ਤੋਂ ਜਿੱਥੇ ਅੱਤਵਾਦ ਦੀ ਲੜਾਈ ਉੱਤੇ ਲੜੀ ਜਾ ਰਹੀ ਹੈ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਗੱਬਰ ਖਾਲਸਾ ਵਾਸਤੇ ਵੀ ਭਾਰਤ ਸਰਕਾਰ ਨੂੰ ਪਾਕਿਸਤਾਨ ਤੇ ਦਬਾਅ ਜ਼ਰੂਰ ਬਣਾਉਣਾ ਪਏਗਾ ਔਰ ਤਾਂ ਕਿ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਬਹਾਲ ਰੱਖੀ ਜਾ ਰਹੀ ਹੈ ਲੋਕ ਵੀ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਹੈ ਉਹ ਬਹਾਲ ਰਹੇ ਤੇ ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਵੀ ਬੱਬਰ ਖਾਲਸਾ ਦਾ ਵੀ ਜਿਹੜਾ ਮੁੱਦਾ ਉਹ ਅੰਤਰਰਾਸ਼ਟਰੀ ਸਟੇ ਪਲੇਟਫਾਰਮ ਦੇ ਉੱਤੇ ਉਠਾ ਕੇ ਪਾਕਿਸਤਾਨ ਦੇ ਤੇ ਦਬਾਅ ਜ਼ਰੂਰ ਪਾਉਣਾ ਪਏਗਾ ਜੀ ਗੁਰਪ੍ਰੀਤ ਜੀ ਬਹੁਤ ਸ਼ੁਕਰੀਆ ਰਾਜਨ ਇਸ ਪੂਰੀ ਜਾਣਕਾਰੀ ਦੇ ਲਈ ਫਿਲਹਾਲ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ ਰੁਕਾਂਗੇ ਬ੍ਰੇਕ 'ਤੇ ਜਾਣ ਤੋਂ ਪਹਿਲਾਂ
दर्शकों तो सवाल जो असं पूछ रहे हैं वो तुम्हें दस दिए कि जौहल का अंतरराष्ट्रीय बचा देश विरोधी ताकत कर रही ने, हाँ या ना दे विच तुसी अपनी राय 57575 ते SMS दे राही भेज सकते हो। हाँ दे लई ZPHS स्पेस Y, ना दे लई ZPHS स्पेस N। ब्रेक तो बाद तुसी कॉल कर सकते हो, नंबर तुहाडे सामने फ्लैश हो रहा। एक छोटा जिहा ब्रेक, ब्रेक तो बाद वापस आ रहे हैं जल्दी। पहला मेरा कॉन्टैक्ट हुंदा है हरमीत सिंह PhD दे नाल।